ਅਜਿਹੇ ਮੁੱਦਿਆਂ ਤੇ ਕੰਟਰੋਵਰਸੀ ਕ੍ਰੀਏਟ ਕਰ ਰਹੇ ਹਾਂ ਜਿਨ੍ਹਾਂ ਦੀ ਕੋਈ ਜ਼ਰੂਰਤ ਨਹੀਂ। ਬੱਚਾ ਬੱਚਾ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਮੰਨਦਾ। ਕੋਈ ਇਹੋ ਜਿਹੇ ਬੰਦੇ ਨੇ ਜਿਹੜੇ ਉਹਨਾਂ ਤੋਂ ਇਹ ਬਿਆਨ ਦਵਾ ਰਹੇ ਨੇ। ਇਹੀ ਬਿਆਨ ਉਹਨਾਂ ਨੇ MP ਦੀ ਇਲੈਕਸ਼ਨ 'ਚ ਦਿੱਤਾ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਪਤਾ ਲੱਗ ਜਾਂਦਾ, ਰਿਜ਼ਲਟ ਕੁਝ ਹੋਰ ਹੋਣਾ ਸੀ। ਕਾਂਗਰਸ ਲੱਗਦਾ ਦਬਾਅ ਪਾ ਰਹੀ ਹੈ ਭਾਜਪਾ ਦੇ। ਭਾਜਪਾ ਸਾਡੇ ਤੇ ਦਬਾਅ ਪਾ ਰਹੀ ਆ, ਬਟ ਅਸੀਂ ਆਪਦੇ ਲੀਡਰ ਨਾਲ ਖੜੇ ਆ। ਜੱਸੀਆ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕੋਰਟ ਦਾ ਵਿੱਚ ਮਾਮਲਾ ਹੈਗਾ। ਕਿਉਂ ਲੱਗਦਾ ਡਰ ਹੈ ਕਿਸੇ, ਕਿਉਂਕਿ ਰਾਹੁਲ ਗਾਂਧੀ ਦੀ ਵੀ ਗ੍ਰਿਫਤਾਰੀ ਤਾਂ ਰਾਹੁਲ ਗਾਂਧੀ ਦੀ ਵੀ ਨੋਇਸ। ਇਹਦੇ 'ਚ ਡਰ ਦੀ ਕੀ ਗੱਲ ਹੈ ਜੀ, ਤੁਸੀਂ ਹਰਾਸ਼ਮੈਂਟ ਕਰ ਰਹੇ ਨੇ ਇਹ। ਜਿਹੜਾ ਵੀ ਤੁਹਾਡੇ ਅਗੇਂਸਟ ਆਵਾਜ਼ ਚੱਕਦਾ, ਚਾਹੇ ਉਹ ਮੀਡੀਆ ਦੀ ਹੋ ਗੱਲ ਕਰ ਲਈ, ਉਹਦੀ ਬਾਹ ਮਰੋੜੀ ਜਾਂਦੀ ਹੈ। ਮੈਂ ਮੁੱਖ ਮੰਤਰੀ ਸਾਹਿਬ ਦੇ ਵਿਰੁੱਧ ਇਲੈਕਸ਼ਨ ਲੜੀ ਸੀ ਤਾਂ ਅੱਜ ਤੱਕ ਸਾਡੇ ਮੁੱਖ ਮੰਤਰੀ ਸਾਹਿਬ ਧੰਨਵਾਦ ਕਰਨ ਵੀ ਨਹੀਂ ਪਹੁੰਚੇ। ਤਾਂ ਕਾਂਗਰਸ ਦੇ ਵੱਲੋਂ ਅੱਜ ਸੂਬੇ ਭਰ ਦੇ ਵਿੱਚ ਸੱਤਿਆਗ੍ਰਹਿ ਪ੍ਰਦਰਸ਼ਨ ਕੀਤਾ ਜਾ ਰਿਹਾ। ਨੈਸ਼ਨਲ ਹੈਰਾਲਡ ਅਖਬਾਰ ਨਾਲ ਜੁੜੇ ਇੱਕ ਮਾਮਲੇ ਦੇ ਵਿੱਚ ਅੱਜ ਸੋਨੀਆ ਗਾਂਧੀ ਤੋਂ ਦੁਬਾਰਾ ਜਿਹੜਾ ਪੁੱਛਗਿੱਛ ਕੀਤੀ ਜਾਣੀ ਹੈ ED ਦੇ ਵੱਲੋਂ। ਤਾਂ ਅੱਜ ਵੱਡਾ ਪ੍ਰਦਰਸ਼ਨ ਕਾਂਗਰਸ ਦੇ ਵੱਲੋਂ ਜਿਹੜਾ ਹੈਗਾ ਚੰਡੀਗੜ੍ਹ ਦੇ ਵਿੱਚ ਵੀ ਕੀਤਾ ਗਿਆ। ਸਾਡੇ ਨਾਲ ਸਾਬਕਾ ਵਿਧਾਇਕ ਦਲਬੀਰ ਗੋਲਡੀ ਜੀ ਹੈਗੇ ਨੇ। ਗੋਲਡੀ ਸਾਹਿਬ, ਕੀ ਲੱਗਦਾ ਤੁਹਾਨੂੰ, ਕਿਉਂ ਕਾਂਗਰਸ ਨੂੰ ਐਡਾ ਵੱਡਾ ਪ੍ਰਦਰਸ਼ਨ ਦੀ ਲੋੜ ਪੈ ਗਈ ਸੀ? ਦੇਖੋ ਕਿ ਇਹ ਇਕੱਲੇ ਕਾਂਗਰਸ ਦੀ ਗੱਲ ਨਹੀਂ ਹੈਗੀ। ਅੱਜ ਤਾਂ ਸਾਡੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਦੁਬਾਰਾ ਇਹਨਾਂ ਨੇ ਪਹਿਲਾਂ ਪਿਛਲੇ ਹਫ਼ਤੇ ਬੁਲਾਇਆ ਸੀਗਾ, ਉਸ ਦਿਨ ਸਾਡਾ ਐਜੀਟੇਸ਼ਨ ਸੀ, ਅੱਜ ਦੂਸਰਾ ਦਿਨ ਆ। ਅੱਜ ਅਸੀਂ ਇੱਥੇ ਕੋਈ ਐਜੀਟੇਸ਼ਨ ਟਾਈਪ ਨਹੀਂ, ਅੱਜ ਸਾਡਾ ਸੱਤਿਆਗ੍ਰਹਿ ਆ। ਅਸੀਂ ਆਰਾਮ ਨਾਲ ਸ਼ਾਂਤੀ ਦੇ ਤੌਰ ਨਾਲ ਅਸੀਂ ਬੈਠ ਕੇ ਪ੍ਰਦਰਸ਼ਨ ਕਰ ਰਹੇ ਹਾਂ। ਸੋ ਜਿਹੜੀਆਂ ਵਿਰੋਧੀ ਪਾਰਟੀਆਂ ਨੂੰ ਆਪਾਂ ਜੇ ਆਪਦੀ ਤਾਕਤ ਦੇ ਨਾਲ, ਬਲਬੂਤੇ ਨਾਲ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਤੰਗ ਕਰਨ ਦੀ, ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਉਹਨਾਂ ਦੇ ਜਿਹੜੇ ਸਪੋਰਟਰਸ ਨੇ ਜਾਂ ਉਹਨਾਂ ਦੇ ਨਾਲ ਸੰਬੰਧਿਤ ਜੋ ਵੀ ਮੈਂਬਰ ਸਹਿਬਾਨ ਨੇ, ਉਹਨਾਂ ਨੂੰ ਇਹੀ ਰਾਹ ਅਪਣਾਉਣਾ ਪੈਣਾ, ਕਿਉਂਕਿ ਜ਼ਬਰਦਸਤੀ ਜਿਹੜਾ ਤਰੀਕੇ ਨਾਲ ਡਿਸਟਰਬ ਕੀਤਾ ਜਾ ਰਿਹਾ। ਸੋ ਜਿਵੇਂ ਅੱਗੇ ਸਾਡੀ ਹਾਈ ਕਮਾਂਡ ਦੇ ਜੋ ਆਦੇਸ਼ ਹੋਣਗੇ ਅਸੀਂ ਉਹਨੂੰ ਫੋਲੋ ਕਰਾਂਗੇ। ਕਾਂਗਰਸ ਲੱਗਦਾ ਦਬਾਅ ਪਾ ਰਹੀ ਹੈ ਭਾਜਪਾ ਦੇ ਇਹਨਾਂ ਪ੍ਰਦਰਸ਼ਨਾਂ ਦੇ ਨਾਲ? ਭਾਜਪਾ ਸਾਡੇ ਤੇ ਦਬਾਅ ਪਾ ਰਹੀ ਆ, ਬਟ ਅਸੀਂ ਆਪਦੇ ਲੀਡਰ ਨਾਲ ਖੜੇ ਹਾਂ। ਜੇ ਤਾਂ ਹੁਣ ਤੁਸੀਂ, ਚਾਹੇ ਮੈਂ ਹਾਂ, ਤੁਸੀਂ ਹੋ, ਤੁਹਾਡੇ, ਆਪਾਂ ਇੱਕ ਦੂਸਰੇ ਦੀ ਫੈਮਿਲੀ ਹਾਂ, ਪਰਿਵਾਰ ਹੈ, ਇੱਕ ਦੂਸਰੇ ਨਾਲ ਖੜ੍ਹਦੇ ਹਾਂ ਜਦੋਂ ਮੁਸ਼ਕਿਲ ਦੀ ਘੜੀ ਹੋਵੇ। ਸੋ ਇਹ ਜਿਹੜੀ ਸਾਡਾ ਫਰਜ਼ ਬਣਦਾ ਇਹ ਕਿ ਅਸੀਂ ਉਹ ਸੰਗਠਨ ਦਾ ਹਿੱਸਾ, ਸੋ ਸਾਨੂੰ ਆਪਦੇ ਨੇਤਾ ਦੇ ਨਾਲ ਉਹਨਾਂ ਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਕਿਉਂਕਿ ਇੱਕ ਵਾਰ ਨਹੀਂ, ਪਹਿਲਾਂ ਰਾਹੁਲ ਜੀ ਨੂੰ ਬੁਲਾਇਆ ਗਿਆ, ਫਿਰ ਸੋਨੀਆ ਜੀ ਨੂੰ ਬੁਲਾਇਆ ਗਿਆ, ਹੁਣ ਸੈਕਿੰਡ ਵੀਕ ਪਿਛਲੇ ਮਹੀਨਾ 3-4 ਦਿਨ ਦੀ ਗੱਲ ਹੀ ਆ। ਸੋ ਅੱਜ ਜਿਹੜਾ ਸਾਡੇ ਵੱਲੋਂ ਇੱਕ ਸੱਤਿਆਗ੍ਰਹਿ ਦੇ ਰੂਪ 'ਚ ਆਰਾਮ ਨਾਲ ਸ਼ਾਂਤੀਪੂਰਵਕ ਜਿਹੜਾ ਬੈਠ ਕੇ ਇੱਕ ਵਿਰੋਧ ਜਿਤਾਇਆ ਜਾ ਰਿਹਾ ਸੈਂਟਰ ਗਵਰਨਮੈਂਟ ਦੇ ਖਿਲਾਫ, ਕਾਂਗਰਸ ਨੂੰ ਕਿਉਂ ਲੱਗਦਾ, ਕਿਉਂ ਕਾਂਗਰਸ ਨੂੰ ਕੋਈ ਡਰ ਹੈ? ਕਿਉਂਕਿ ਦੇਖਿਆ ਜਾਵੇ ਤਾਂ ਏਜੰਸੀਆਂ ਜਿਹੜੀਆਂ ਏਜੰਸੀਆਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕੋਰਟ ਦਾ ਵਿੱਚ ਮਾਮਲਾ ਹੈਗਾ। ਕਿਉਂ ਲੱਗਦਾ ਡਰ ਹੈ ਕਿਸੇ, ਕਿਉਂਕਿ ਰਾਹੁਲ ਗਾਂਧੀ ਦੀ ਵੀ ਗ੍ਰਿਫਤਾਰੀ ਤਾਂ ਰਾਹੁਲ ਗਾਂਧੀ ਦੀ ਵੀ ਨੋਇਸ? ਇਹਦੇ 'ਚ ਡਰ ਦੀ ਕੀ ਗੱਲ ਹੈ ਜੀ, ਤੁਸੀਂ ਹਰਾਸ਼ਮੈਂਟ ਕਰ ਰਹੇ ਨੇ ਇਹ। ਜੇ ਹਰਾਸ਼ਮੈਂਟ ਕਰਨਗੇ ਤਾਂ ਸਾਡੇ ਲੀਡਰ ਦੇ ਨਾਲ ਸਾਨੂੰ ਖੜ੍ਹਨਾ ਸਾਡਾ ਫਰਜ਼ ਬਣਦਾ, ਸਾਡਾ ਪਰਿਵਾਰ ਦੇ ਮੁਖੀ ਨੇ ਉਹ, ਅਤੇ ਅਸੀਂ ਉਹਨਾਂ ਲਈ ਬਿਲਕੁਲ ਖੜਾਂਗੇ। ਅਤੇ ਆਪ ਇਹ ਦੇਖੋ, ਅਸੀਂ ਤਾਂ ਬੜੇ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜਾ ਇੱਕ ਪ੍ਰੋਟੈਸਟ ਕਰ ਰਹੇ ਹਾਂ, ਇੱਕ ਸਿੰਬੋਲਿਕ ਪ੍ਰੋਟੈਸਟ ਕਰ ਰਹੇ ਹਾਂ ਅਸੀਂ। ਸੋ ਆਪਦੇ ਲੀਡਰ ਨਾਲ ਮੈਨੂੰ ਲੱਗਦਾ ਕਿ ਹਰ ਇੱਕ ਪਾਰਟੀ ਦਾ ਹੀ ਹੱਕ ਬਣਦਾ ਕਿ ਉਹ ਉਹਨਾਂ ਦੇ ਨਾਲ ਖੜਨ। ਲੱਗਦਾ ਤੁਹਾਡੇ ਫਾਇਦਾ ਹੋਏਗਾ ਇਹਨਾਂ ਪ੍ਰਦਰਸ਼ਨਾਂ, ਜਿਵੇਂ ਪਹਿਲਾਂ ਵੀ ਹੋਇਆ, ਅੱਜ ਵੀ ਤੁਸੀਂ ਕਰ ਰਹੇ ਹੋ? ਇਹ ਇਕੱਲੇ ਕਾਂਗਰਸ ਪਾਰਟੀ ਦੀ ਗੱਲ ਨਹੀਂ ਜੀ, ਜਿਹੜਾ ਵੀ ਤੁਹਾਡੇ ਅਗੇਂਸਟ ਆਵਾਜ਼ ਚੱਕਦਾ, ਚਾਹੇ ਉਹ ਮੀਡੀਆ ਦੀ ਹੋ ਗੱਲ ਕਰ ਲਈ, ਉਹਦੀ ਬਾਂਹ ਮਰੋੜੀ ਜਾਂਦੀ ਹੈ। ਸੋ ਉਹਨਾਂ ਨੂੰ, ਯਾਨੀ ਕਿ ਇਹ ਸਾਡੀ ਆਵਾਜ਼ ਜਿਹੜੀ, ਅਸੀਂ ਪੂਰੇ ਦੇਸ਼ ਦੇ ਲੋਕਾਂ ਲਈ ਆਵਾਜ਼ ਚੱਕ ਰਹੇ ਹਾਂ ਇਹ, ਵੀ ਕਿਸੇ ਨੂੰ ਪਰੇਸ਼ਾਨ ਨਾ ਕਰੋ, ਯਾਨੀ ਕਿ ਇਹ ਚੀਜ਼ ਦੇ ਲਈ ਜਿਹੜਾ ਸਾਡੀ PCC ਪ੍ਰਧਾਨ ਅਮਰਿੰਦਰ ਸਿੰਘ ਰਾਜਾਵੜਿੰਗ ਜੀ ਵੱਲੋਂ, ਸਾਡੇ ਸਾਰੇ ਸੀਨੀਅਰ ਲੀਡਰਸ਼ਿਪ ਜੀ ਵੱਲੋਂ ਜਿਹੜਾ ਇਹ ਸੱਤਿਆਗ੍ਰਹਿ ਕੀਤਾ ਜਾ ਰਿਹਾ। ਸਿਮਰਜੀਤ ਬਿਆਨ ਦੇ ਕਿਵੇਂ ਦੇਖਦੇ? ਸਿਮਰਜੀਤ ਮਾਨ ਦੇ ਬਿਆਨ ਨੂੰ ਹਜੇ ਵੀ ਅੜੇ ਹੋਏ ਨੇ ਆਪਣੇ ਬਿਆਨ 'ਤੇ? ਹੁਣ ਦੇਖੋ ਤੁਸੀਂ, ਆਪਾਂ ਅਜਿਹੇ ਮੁੱਦਿਆਂ 'ਤੇ ਕੰਟਰੋਵਰਸੀ ਕ੍ਰੀਏਟ ਕਰ ਰਹੇ ਹਾਂ ਜਿਨ੍ਹਾਂ ਦੀ ਕੋਈ ਜ਼ਰੂਰਤ ਨਹੀਂ। ਸਾਡੇ ਹਰ ਇੱਕ ਬੰਦਾ, ਬੱਚਾ ਬੱਚਾ ਸ਼ਹੀਦ ਭਗਤ ਸਿੰਘ ਨੂੰ ਸ਼ਹੀਦ ਮੰਨਦਾ। ਅਸੀਂ ਵੀ ਖੁਦ ਵੀ, ਅਸੀਂ ਯੂਨੀਵਰਸਿਟੀ ਤੋਂ ਪਾਸ ਆਊਟ ਹਾਂ, ਪ੍ਰੈਜ਼ੀਡੈਂਟ ਰਿਹਾ ਮੈਂ ਉੱਥੇ, ਸਟੂਡੈਂਟ ਕੌਂਸਲ ਯੰਗਸਟਰ। ਮੈਨੂੰ ਲੱਗਦਾ ਕਿ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਇਹਨਾਂ ਨੂੰ ਦੇਖ ਕੇ ਤਾਂ ਇੰਸਪਾਇਰਡ ਹੁੰਦੇ ਨੇ, ਇਹਨਾਂ ਨੂੰ ਪੜ੍ਹ ਪੜ੍ਹ ਕੇ ਤਾਂ ਤਕੜੇ ਹੁੰਦੇ ਨੇ। 23 ਸਾਲ ਦੀ ਉਮਰ 'ਚ ਉਹਨਾਂ ਨੇ ਕੀ ਕਰਨਾ ਸੀ? ਫਾਂਸੀ ਲੈ ਲਈ, ਠੀਕ ਹੈ ਨਾ, ਆਪਦਾ ਸਾਰਾ ਕੁਛ ਹੀ ਬਿਨਾਂ ਪ੍ਰਵਾਹ। ਅੱਜ ਆਪਾਂ ਉਹਨਾਂ 'ਤੇ ਸਵਾਲੀਆ ਨਿਸ਼ਾਨ ਚੱਕਦੇ ਹਾਂ, ਮੈਨੂੰ ਲੱਗਦਾ ਇਤੋਂ ਮਾੜੀ ਗੱਲ ਨਹੀਂ ਹੋ ਸਕਦੀ। ਕੀ ਲੱਗਦਾ, ਕੋਈ ਮਨਸ਼ਾ ਉਹਨਾਂ ਦੀ, ਕੀ ਮਨਸ਼ਾ ਉਹਦੇ ਵਿੱਚ, ਤੁਹਾਨੂੰ ਕੀ ਲੱਗਦਾ? ਇਹਦੇ ਪਿੱਛੇ ਕੋਈ ਕੀ ਚੀਜ਼ ਕੰਮ ਕਰ ਰਹੀ ਆ, ਕਿਹੜੀਆਂ ਕੋਈ ਇਹੋ ਜਿਹੇ ਬੰਦੇ ਨੇ ਜਿਹੜੇ ਉਹਨਾਂ ਤੋਂ ਇਹ ਬਿਆਨ ਦਵਾ ਰਹੇ ਨੇ ਇਹ,
ठीक है ना, जे यही बयान उन्होंने एम पी की इलेक्शन दिता हों शायद उन्होंने पता लग जाता रिजल्ट कुछ होर होना सी। उन्होंने बेटे ने भी हूँ कहता कहें जो सिख अजायब घर है उस कहते भगत सिंह की फोटो हटा दो कहते नास्तक से। सिर्फ माहौल खराब करना, पंजाब बहुत औखे मुड़ अपने पैरों सिर यानी कि जोड़ा स्टेबिलिटी आई आ माहौल खराब होने को। सो ये जड़िया चीज़ा ने ना ये सारिया चीज़ा असं एक दूसरे के विरुद्ध बोलना किसी नैगटिव जी नैगटिव पोलिटिक्स चल पी जदों की खास तौर पर मैं कहना चाहूँगा आम आदमी पंजाब के आई फेसबुक से गालां कढ़निया भद्दी शब्दावली वरतनी मैं लगता कि ये किसी लीडर लई जां उहदे परिवार लई जां एक दूसरे लई इह शब्द यानी कि ठीक है थोड़ी विचारक मतभेद हो सकते हैं तुसीं विचारक मतभेदां ते गल करो। हुण वी इह गल कहिंदे सिमरजीत मान कहिंदे भगत सिंह नूं लैके मेरी विचारधारा इदां दी है। वैसे समझ तो परे आ जी कि वैसे तो मेरे तो साढ़े उम्र च वड्डे ने जी सत्कारयोग ने उन्होंने यह जी कोई गल नहीं करनी चाहिए जिदे नाल यानी कि किसी दूसरे इंसान को ठेस पहुँचे साढ़े वर्ग के हज़ारा नौजवानों को ठेस पहुँचे। ठीक है ना जी, साडा भगत सिंह जी ने की कहा सी भी उन्हों का कोई धर्म नहीं सिर्फ उन्होंने इंसानियत धर्म आ इंसानियत लिए काम करना चाहते हैं। यदा आप जातां धर्मां च वंडे पे हाँ तो साड़ी पार्टी भी सैकुलरिज्म सोच के उपर चलती है जिसे सारिया सारिया यानी कि जात पात तो उपर उठ के शुरू तो यही जेडे यही विचारधारा के उपर जी कांग्रेस काम कर रही है। सो ये मैं लगता मंदभागी गल है। आम आदमी पार्टी की सरकार के काम किवें देखते हुण तक दे काम कोई जिमें लोगों दिया बहुत उम्मीदा सगिया मैं तो की कहना जे मैं बोलूँगा तो मेरा तो फिर पोलीटिकली एक बंदा लगता भी ये अगेंस्ट बोलता बट ये क्वेश्चन तुम जे आम जनता तो पुछो तो मैं लगता वो यदा बेहतर जवाब हूँ तो पहला एक आम नागरिक भी है ना नागरिक के तौर पर तुम दस कम तो कोई भी देख सकते हो जी जे तो आपको लग रहा कोई मीडिया तो मेरे नालों वध ज्ञान रखता तुम तो हर एक जगह पर जाने एक भी जी सही तरीके जी कोई काम कर रहे हो। सब तो पहला तो दुख जरा राजसभा मैंबर साहबान ज उस तो बाद जोड़े हूँ उन्होंने चड्डा साहब न चेयरमैन बनाता। सो मैं लगता कि पंजाब दे विच एक लोगों ने चेंज करन दी कोशिश करी सी भी पुरानिया पार्टियां तो उन्होंने पर हो के एक नवी सोच में जोड़ा हो कर बट जे डे बाई डे जी डिवेलपमेंट्स हो रही ने मैं नहीं लगता कि कोई पंजाब के भले लिए कोई कोई चंकी एक कोई चंगा इनीशिएटिव लिया जा रहा। तो साढ़े धूरी की गल करिए मैं मुख्यमंत्री साहब के विरुद्ध इलैक्शन लड़ी सी तो अज तक साढ़े मुख्यमंत्री साहब धन्यवाद कर भी नहीं पहुँचे सिर्फ एक इलैक्शन पहुँचे वह जी इलैक्शन से उस दिन भी रोड शो कर। सो मैं लगता कि आपां नूं आपदी जिम्मेवारी समझनी चाहिए आ आपां नूं लोकां च विचरना चाहिए। सो मैं तो उन्होंने शोभे शामा ही दूंगा भी थोड़े को बहुत टाइम पिया जिहड़े आ उम्मीदां नाल लोगों ने तुहानूं चुणिया चंगे काम करो लोगों के काम आओ तकलीफां देखो जिहड़े बेरोज़गार हर रोज़ धरना प्रदर्शन कर रहे ने तुहाडा ये जवाब हुंदा सी भी जिस दिन साडी सरकार बनी कोई भी किसी धरना लाने की जरूरत नहीं पैनी। तो कल का इंसीडेंट तुसी देख सकते हो साडे बेरोज़गार जिहड़े अध्यापक साहबान ने उन्होंने किस तरीके जिहड़ा उन्होंने उन्होंने लाठीचार्ज वगैरह होया ये पहला भी हुंदा रहा मैं पहला भी कंडेम भी ये चीज़ नहीं होनी चाहिए बैठ के गल सुननी चाहिए आ। सो ये मैंने लगता कि हुण ना थोड़ा जिहा कांग्रेस सरकार वाले बहुत होंगे मैं तो खुद कह रहा भी ये चीज़ नहीं होनी चाहिए चाहे पहला भी हो रही थी चाहे अज भी हुई आ आपां बैठ के ये मसलों का हल करना चाहिए सानू नौजवानों कोई राह दिखाना चाहिए नैगटिविटी तो परां करके अज जे कोई लीडर का तुसी बयान सुनोगे तो उहदे कोल इक्को चीज़ हुंदी आ वो अगेंस्ट बोलता किसी दे मैं कहना भी अगेंस्ट बोलन की जरूरत नहीं तुसी की करदे हो तुसी ने की करिया थोड़े कोल आपदियां गल्लां होनियां चाहीदियां ने मैं लगता हाँ जिहड़ी गल ते उह ठीक नहीं हैगे जिहड़ी गल ते उह सही नहीं तो उन्होंने भी एक बड़े वधिया शब्दावली नाल यानी कि उन्होंने विरोध किया जाना चाहिए। सो मैं लगता कि आपां नूं देखदे ने सारे मीडिया कौन लीडर की बोलता बच्चों के मन के उपर आने वाली जनरेशन के मन के उपर चंगा प्रभाव पैना चाहिए कि साढ़े जिहड़े लीडर साहबान ने चाहे वह किसी पार्टी नाल संबंधित ने वो एक चंगी सोच रखते हैं वो पंजाब नूं अगाह वधू जिहड़ी सोच नाल चल रहे ने। की तैयारी अगली अगली चोण नूं लैके तुहाडी लोकसभा चोण नूं लैके? हाँ बिल्कुल लोकां दा जिहड़ा पार्टी लीडरशिप की जो हुक्म होगा वो सिर मत्थे वधिया तरीके नाल मेरा तो काम मेहनत करना जी मैं तो बड़े छोटे पद्धर तो उरे तक पहुँचे मेहनत करके पहुँचे मेरी फैमिली तो कोई पोलीटिकल है नहीं सीगा
ਸੋ ਅੱਗੇ ਵੀ ਮਿਹਨਤ ਹੀ ਕਰਨੀ ਹੈ। ਗੋਲਡ ਜੀ ਕੀ ਕਮੀ ਰਹਿ ਗਈ ਇਸ ਵਾਰ ਤੁਸੀਂ ਲੋਕ ਸਭਾ ਜਿਹੜੀ ਚੋਣ ਹਾਰ ਗਏ ਕਿੱਥੇ ਲੱਗਦਾ ਤੁਹਾਨੂੰ? ਬਹੁਤ ਕਮੀਆਂ ਰਹਿ ਜਾਂਦੀਆਂ ਨੇ ਜੀ, ਕੁਛ ਨਾ ਕੁਛ ਤਾਂ ਕਮੀਆਂ ਰਹੀਆਂ ਹੋਣਗੀਆਂ ਜਿਹੜਾ ਅਸੀਂ ਹਾਰਿਆ। ਇੱਕ ਤਾਂ ਟਾਈਮ ਬਹੁਤ ਥੋੜਾ ਮਿਲਿਆ ਜੀ ਮੈਨੂੰ ਤਾਂ, ਮੈਨੂੰ ਤਾਂ 10 ਦਿਨ ਪਹਿਲਾਂ ਹੀ ਪਤਾ ਲੱਗਿਆ ਜਿਵੇਂ 21 ਤਰੀਕ ਨੂੰ ਤਾਂ ਚੋਣ ਜ਼ਾਬਤਾ ਜਾਣ ਕੇ ਲੱਗ ਜਾ ਸੋਰੀ ਕੋਡ ਆਫ ਕੰਡਕਟ ਲੱਗਣੇ 23 ਨੂੰ ਪੋਲਿੰਗ ਸੀਗੀ, ਤਾਂ ਮੈਨੂੰ 7 ਤਰੀਕ ਰਾਤ ਨੂੰ ਪਤਾ ਚੱਲਿਆ ਸੀਗਾ, ਅੱਛਾ 6 ਨੂੰ। ਅਤੇ 2-3 ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਭਰਾ ਸਿੱਧੂ ਮੂਸੇਵਾਲਾ ਸਾਹਿਬ, ਉਹਨਾਂ ਦਾ ਭੋਗ ਸੀਗਾ ਅਤੇ ਮੇਰੀ ਇਹ ਸੀ ਮਨਸ਼ਾ ਸੀ ਵੀ ਮੈਂ ਉਹਨਾਂ ਦੇ ਭੋਗ ਤੋਂ ਪਹਿਲਾਂ ਕੋਈ ਵੀ ਚੋਣ ਗਤੀਵਿਧੀ ਨਾ ਕਰਾਂ। ਅਤੇ ਉਸ ਤੋਂ ਬਾਅਦ ਫਿਰ ਅਸੀਂ ਸ਼ੁਰੂ ਕਰਿਆ, ਇੱਕ ਤਾਂ ਮੇਰੇ ਕੋਲ ਟਾਈਮ ਦੀ ਬਹੁਤ ਸ਼ੋਰਟੇਜ ਸੀਗੀ, ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤਾਂ ਅਸੀਂ ਉਸ ਤਰੀਕੇ ਨਾਲ ਤਿਆਰੀ ਕਰਨੀ ਸੀ, ਕਿਉਂਕਿ ਰੀਸੈਂਟਲੀ ਇੱਕ ਮੈਂ ਵੱਡੀ ਇਲੈਕਸ਼ਨ ਲੜ ਕੇ ਹਟਿਆ ਸੀਗਾ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ। ਰਾਜਾ ਵੜਿੰਗ ਜੀ ਨੇ, ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਇਹਨੇ ਬਹੁਤ ਮਿਹਨਤ ਕਰੀ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ। ਲੋਕਲ ਲੀਡਰਸ਼ਿਪ ਜਿਹੜੀ ਹੈਗੀ ਸੀਗੀ, ਚਾਹੇ ਉਹ ਕਿਸੇ ਵੀ ਹਲਕੇ ਨਾਲ ਸੰਬੰਧਿਤ ਸਾਡੇ ਲੀਡਰ ਸਾਹਿਬਾਨ ਸੀ, ਉਹਨਾਂ ਨੇ ਉਸ ਤਰੀਕੇ ਨਾਲ ਜਿਹੜੀ ਬਣਦੀ ਜ਼ਿੰਮੇਵਾਰੀ ਆ ਉਹ ਨਹੀਂ ਨਿਭਾਈ। ਵਰਕਰਾਂ ਵੱਲੋਂ ਕੋਈ ਕਮੀ ਨਹੀਂ ਹੈਗੀ, ਸੋ ਜੋ ਕਮੀਆਂ ਰਹਿ ਗਈਆਂ ਇਨ ਫਿਊਚਰ ਮੈਨੂੰ ਲੱਗਦਾ ਕਿ ਅਸੀਂ ਵਧੀਆ ਤਰੀਕੇ ਨਾਲ ਕਾਂਗਰਸ ਤੁਹਾਨੂੰ ਫਿਰ ਦੁਬਾਰਾ ਸੀਟ ਦੇ ਲੜਾ ਸਕਦੀ ਹੈ ਚੋਣ ਲੋਕ ਸਭਾ ਸੀਟ ਤੋਂ? ਬਿਲਕੁਲ ਲੜਾਊਗੀ ਜੀ, ਕਿਉਂ ਨਹੀਂ ਲੜਾਊਗੀ, ਅਗਲੀ ਵਾਰ ਪੂਰੀ ਤਿਆਰੀ ਦੇ ਨਾਲ ਆਉਂਗੀ। ਹਾਂ ਹਾਂ ਬਿਲਕੁਲ ਬਿਲਕੁਲ। ਤਾਂ ਸਾਬਕਾ ਵਿਧਾਇਕ ਗੋਲਡੀ ਜੀ, ਤਾਂ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਵੱਲੋਂ ਕਹੀਆਂ ਗਈਆਂ ਨੇ, ਲੋਕ ਸਭਾ ਚੋਣ ਕਿਉਂ ਹਾਰ ਗਈ ਸੀ, ਕਿੱਥੇ ਕਮੀਆਂ ਰਹਿ ਗਈਆਂ, ਇਹ ਗੱਲ ਵੀ ਮੀਡੀਆ ਦੇ ਨਾਲ ਸਾਂਝੀ ਕੀਤੀ। ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਹਿੰਦੇ ਅਸੀਂ ਵੱਧ ਚੜ੍ਹ ਕੇ ਜਿਹੜਾ ਲੋਕਾਂ ਦੇ ਸਾਹਮਣੇ ਜਾਵਾਂਗੇ ਅਤੇ ਜਿੱਤ ਜ਼ਰੂਰ ਦਰਜ ਕਰਾਂਗੇ। ਕੈਮਰਾਮੈਨ ਸੁਨੀਲ ਦੇ ਨਾਲ ਕਮਲਦੀਪ ਕੌਰ ਚੜ੍ਹਨੀ।